ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਇੱਥੇ ਜਿਹੜੀ ਪ੍ਰੋਬਲਮ ਆ ਰਹੀ ਸੀ 2000 ਲੀਟਰ ਦਾ ਟੈਂਕ 3 ਤੋਂ 4 ਘੰਟਿਆਂ ਦੇ ਵਿੱਚ ਖਾਲੀ ਹੋ ਰਿਹਾ ਸੀ। ਅਸੀਂ ਸਰਚਿੰਗ ਚਾਲੂ ਕਰਕੇ ਲੋਕੇਸ਼ਨ ਲੱਭ ਕੇ ਕਰਤੀ ਡਨ। ਅਗਰ ਤੁਹਾਨੂੰ ਕਿ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਸ ਨੂੰ ਲੋੜ ਹੈ ਉਹ ਸਾਡੇ ਨਾਲ ਕੰਟੈਕਟ ਕਰ ਸਕੇ। ਧੰਨਵਾਦ ਜੀ।